110 ਸਾਲ ਪੁਰਾਣੀ ਪੰਜਾਬ ਦੀ ਸਭ ਤੋਂ ਵੱਡੀ ਕੋਠੀ ਜਿਸ ਨੂੰ ਆਪਣੇ ਦੋ ਭੱਠੇ ਲਗਾ ਕੇ ਕੀਤਾ ਸੀ ਤਿਆਰ, ਅਸਾਰੀ ਦੌਰਾਨ ਹੋਇਆ ਸੀ ਬਟਾਲੇ ਸ਼ਹਿਰ ਦਾ ਲੋਹਾ ਖਤਮ। ਚਾਂਦੀ ਦੇ ਰੁਪਈਏ ਹੁੰਦੇ ਸੀਗੇ, ਹਾਂਜੀ ਹਾਂਜੀ, ਤੇ ਖੱਚਰਾਂ ਤੇ ਬੋਰੀਆਂ ਭਰ ਭਰ ਢੇਰ ਲਾ ਤੇ ਫਿਰ ਲੋਕਾਂ ਨੂੰ ਇਹਨਾਂ ਦੱਸਿਆ ਵੀ ਅਸੀਂ ਸਰਮਾਏਦਾਰ ਆ। ਫਿਰ ਇਹਨਾਂ ਦੋ ਭੱਠੇ ਲਾਏ, ਦੇਸੀ ਘਿਓ ਸ਼ੱਕਰ ਲੰਗਰ ਲਾ ਤਾ, ਜਿਹੜਾ ਮਰਜ਼ੀ ਖਾਵੇ। ਬੁੱਢਾ ਆਂਦਾ ਵੀ ਅਸੀਂ ਵੀ ਨੀਹਾਂ ਪੁੱਟਦੇ ਨੇ, ਬੁੱਢਾ ਸਾਡਾ ਆਂਦਾ ਤੇ ਸਾਨੂੰ ਤੇ ਉੱਥੋਂ ਆਂਦਾ ਵੀ ਖਾ ਖਾ ਦੇਸੀ ਘਿਓ ਤੇ ਬਿਮਾਰ ਹੋ ਜਾਈਦਾ। ਇਹਦੇ ਉੱਪਰ ਨੇ ਉਹ ਜਿਹੜੇ ਕਲਸ ਕੱਟੇ ਆ, ਹਾਂਜੀ ਹਾਂਜੀ ਦਿਸ ਰਹੇ ਆ ਜੀ, ਉਹ ਸਾਰੇ ਨਾ ਸੋਨੇ ਦੇ। ਤੇ ਕਹਿੰਦੇ ਜੀ ਇਹਨੂੰ 2 ਕਰੋੜ 25 ਕਿੰਨੇ ਲੱਖ ਇੱਟਾਂ ਲੱਗੀਆਂ ਹੋਈਆਂ ਕਹਿੰਦੇ ਲੱਗੀ ਹੋਊਗੀ, ਜਿਹਨਾਂ ਨੇ ਆਪਣਾ ਭੱਠਾ ਪਾ ਕੇ ਤਿਆਰ ਕੀਤੀ। ਬਟਾਲੇ ਵਾਲੇ ਆਏ ਸਰੀਆ ਵੇਖਣ ਵੀ ਇਹ ਕਿੱਥੇ ਇੰਨਾ ਸਰੀਆ ਲਈ ਜਾਂਦੇ। ਪੂਰੇ ਆਲ ਵਰਲਡ 'ਚ ਮਤਲਬ ਪਤਾ ਲੱਗ ਗਿਆ ਵੀ ਇੱਥੇ ਮਕਾਨ ਬਣਿਆ ਬੜਾ ਵੱਡਾ। PB7 ਰਾਈਡਰ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ 'ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਅਜਿਹੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ 110 ਸਾਲ ਪਹਿਲਾਂ ਦੋ ਭਰਾਵਾਂ ਨੇ ਅਜਿਹੀ ਕੋਠੀ ਤਿਆਰ ਕੀਤੀ ਜਿਹੜੀ ਪੰਜਾਬ ਦੀ ਸਭ ਤੋਂ ਪੁਰਾਣੀ ਅਤੇ ਸਭ ਤੋਂ ਵੱਡੀ ਕੋਠੀ ਸੀ, ਜਿਹਨੇ ਵਿਦੇਸ਼ਾਂ ਵਿੱਚ ਧੁੰਮਾਂ ਪਾਤੀਆਂ ਸੀਗੀਆਂ। ਇਹ ਕੋਠੀ ਬਣਾਉਣ ਵਾਸਤੇ ਕਹਿੰਦੇ ਉਹਨਾਂ ਨੂੰ ਆਪਣੇ ਖੁਦ ਦੇ ਦੋ ਭੱਠੇ ਲਾਉਣੇ ਪਏ ਸੀਗੇ। ਇੱਟਾਂ 2 ਕਰੋੜ 45 ਲੱਖ ਵਰਤੀਆਂ ਗਈਆਂ ਸੀ ਇਸ ਕੋਠੀ ਵਾਸਤੇ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਅੱਜ ਤੋਂ 110 ਸਾਲ ਪਹਿਲਾਂ ਲੋਕਾਂ ਤੋਂ ਕੱਚੇ ਮਕਾਨ ਬਣਾਉਣ ਵਾਸਤੇ ਪੈਸਾ ਨਹੀਂ ਹੁੰਦਾ ਸੀ। ਜਦੋਂ ਇਹ ਕੋਠੀ ਤਿਆਰ ਕੀਤੀ ਗਈ, ਅੰਨਾ ਪੈਸਾ ਲੱਗਿਆ ਇਸ ਕੋਠੀ ਦੇ ਵਿੱਚ। ਚਲੋ ਹੁਣ ਚੱਲਦੇ ਹਾਂ ਇਸ ਪਿੰਡ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਪੂਰੀ ਡਿਟੇਲ ਇਸ ਕੋਠੀ ਦੀ। ਪਹਿਲਾਂ ਤੁਹਾਨੂੰ ਇਸ ਕੋਠੀ ਤੱਕ ਪੁੱਜਣ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦੇ ਹਾਂ। ਇਹ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦਾ ਪਿੰਡ ਚੌਣੇ ਵਿੱਚ ਮੌਜੂਦ ਆ। ਸਾਹਮਣੇ ਆ ਜੀ, ਅਤੇ ਸਾਨੂੰ ਥੋੜ੍ਹਾ ਜਿਹਾ ਤੁਹਾਨੂੰ ਪਤਾ ਉਸ ਕਾਫੀ ਪੁਰਾਣੀ ਆ, ਕਹਿੰਦੇ 100 ਸਾਲ ਤੋਂ ਉੱਪਰ ਹੋ ਗਿਆ ਉਹਨੂੰ। ਉੱਪਰ ਹੋ ਗਿਆ ਸਾਡੇ ਬਜ਼ੁਰਗਾਂ ਤੋਂ ਪਹਿਲਾਂ ਦੀ, ਪਹਿਲਾਂ ਦੀ। ਥੋੜ੍ਹਾ ਜਿਹਾ ਦੱਸ ਦਿਓ ਜੀ, ਕੌਣ ਤੁਸੀਂ ਬਜ਼ੁਰਗ ਧਰ ਰਹੇ ਹੋ, ਚਲੋ ਕਾਫੀ ਪਤਾ ਲੱਗ ਸਕਦਾ ਹਵੇਲੀ ਬਾਰੇ। ਅੰਦਾਜ਼ੇ ਨਾਲ ਮਤਲਬ ਕਿ ਇਹਦੀ ਕਿੰਨਾ ਕੁ ਟਾਈਮ ਪੁਰਾਣੀ ਆ, ਕਿੰਨਾ ਦੀ ਸੀਗੀ ਇਹ? ਚੀਨ 'ਚ ਰਹਿੰਦੇ ਹੁਣ ਬਾਹਰ। ਅੱਛਾ, ਚੀਨ 'ਚ, ਠੀਕ ਆ ਜੀ। ਹਾਂਜੀ, ਇਹ ਪਰਿਵਾਰ ਜਿੰਨਾ ਵੀ ਬੜਾ ਪੜ੍ਹਿਆ ਲਿਖਿਆ, ਕੋਈ ਆਰਮੀ ਕੈਪਟਨ ਹੈ, ਕੋਈ ਕਰਨਲ ਹੈ, ਕੋਈ ਜਨਰਲ ਹੈ, ਇੱਦਾਂ ਦਾ। ਠੀਕ ਆ। ਅਤੇ ਇਹਨਾਂ ਦਾ ਉੱਧਰ ਕਾਰੋਬਾਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੈ। ਇੱਧਰ ਵੀ ਬੜਾ ਸੀ, ਇੱਧਰ ਵੀ 250-300 ਕਿੱਲਾ ਜ਼ਮੀਨ ਦਾ ਇਹਨਾਂ ਦਾ। ਠੀਕ ਆ ਜੀ। ਅਤੇ ਮੈਂ ਉਹਦੇ ਵਾਲੇ ਨਾਲ ਧਿਆਨ ਹੀ ਨਹੀਂ ਕੀਤਾ, ਕਹਿੰਦੇ ਸਰੀਆ ਵੀ ਮੁੱਕ ਗਿਆ, ਸਾਨੂੰ ਪਤਾ ਲੱਗਾ ਸੀ ਬਟਾਲੇ ਮੁੱਕ ਗਿਆ ਨਾ ਬਟਾਲੇ ਦਾ। ਅਤੇ ਉਹ ਬਟਾਲੇ ਵਾਲੇ ਆਏ ਸਰੀਆ ਵੇਖਣ ਵੀ ਇਹ ਕਿੱਥੇ ਇੰਨਾ ਸਰੀਆ ਲਈ ਜਾਂਦੇ, ਕਿੱਥੇ ਲਈ ਜਾਂਦੇ। ਹਾਂਜੀ, ਉਹ ਦੇਖ ਕੇ ਗਏ, ਇਹ ਸੁਣਨ ਨੂੰ, ਸਾਨੂੰ ਵੀ ਸੁਣਨ ਨੂੰ ਮਿਲਿਆ। ਹਾਂਜੀ, ਇੰਨੀ ਕੁ ਮੈਨੂੰ ਇਹਦੀ ਬਹੁਤੀ ਨੌਲੇਜ ਨਹੀਂ, ਇੰਨੀ ਕੁ ਹੈਗੀ ਆ ਬਸ ਇੱਥੋਂ ਤੱਕ। ਠੀਕ ਹੈ, ਇਹ ਕਿੰਨਾ ਅੰਦਾਜ਼ਾ ਇਹਦਾ ਪੁਰਾਣੀ ਹੈ ਜੀ? ਇਹ 100 ਤੋਂ ਉੱਪਰ ਹੀ ਹੋਊਗੀ, ਘੱਟ ਨਹੀਂ ਹੋਊਗੀ। ਠੀਕ ਹੈ, ਹਾਂਜੀ। ਅੱਛਾ ਜੀ, ਹਾਂਜੀ। ਤੇ ਕਹਿੰਦੇ ਜੀ ਇਹਨੂੰ 2 ਕਰੋੜ 25 ਕਿੰਨੇ ਲੱਖ ਇੱਟਾਂ ਲੱਗੀਆਂ ਹੋਈਆਂ ਕਹਿੰਦੇ? ਲੱਗੀ ਹੋਊਗੀ, ਜਿਨ੍ਹਾਂ ਨੇ ਆਪਣਾ ਭੱਠਾ ਪਾ ਕੇ ਤਿਆਰ ਕੀਤੀ। ਹਾਂਜੀ ਹਾਂਜੀ, ਲੱਗੀ ਹੋਊਗੀ, ਸਹੀ ਗੱਲ। ਹਾਂਜੀ, ਤੇ ਕਹਿੰਦੇ ਉਸ ਸਮੇਂ ਮਤਲਬ ਇੱਦਾਂ ਦੇ ਹਾਲਾਤ ਹੁੰਦੇ ਸੀ, ਲੋਕਾਂ ਤੋਂ ਕੱਚੇ ਘਰ ਵਾਸਤੇ ਪੈਸਾ ਨਹੀਂ ਹੁੰਦਾ ਜੀ? ਨਹੀਂ ਹੈਗਾ, ਬਾਕੀ ਹੋਰ ਵੀ ਗੱਲ ਆ ਜੀ, ਜੇ ਸਮੇਂ ਜੇ ਬਣੀ ਆ, ਹਾਂਜੀ, ਤਾਂ ਪੈਸਾ ਕਿੱਥੇ ਹੁੰਦਾ? ਹੈ ਹੀ ਨਹੀਂ ਸੀ, ਕੱਚੇ ਘਰ ਪਾਉਣ ਨੂੰ ਹੈ ਨਹੀਂ ਸੀਗਾ। ਅਤੇ ਇਹ ਬੜੀ ਵੱਡੀ ਗੱਲ ਆ, ਜਦੋਂ ਇਹ ਮਕਾਨ ਬਣਾਇਆ ਮਤਲਬ ਪੂਰੇ ਆਲ ਵਰਲਡ 'ਚ ਮਤਲਬ ਪਤਾ ਲੱਗ ਗਿਆ ਵੀ ਇੱਥੇ ਮਕਾਨ ਬਣਿਆ, ਬੜਾ ਵੱਡਾ ਹਵੇਲੀ ਬਣੀ ਹੈ। ਪਿੰਡ ਦਾ ਨਾਂ ਕਾਫੀ ਰੋਸ਼ਨ ਹੋ ਗਿਆ, ਬੜਾ ਨਾਂ ਰੋਸ਼ਨ ਹੋਇਆ ਜੀ। ਇਹਦੇ ਉੱਪਰ ਨੇ ਉਹ ਜਿਹੜੇ ਕਲਸ ਕੱਟੇ ਆ, ਹਾਂਜੀ ਹਾਂਜੀ, ਦਿਸ ਰਹੇ ਆ ਜੀ।
ਉਹ ਸਾਰੇ ਨਾ ਸੋਨੇ ਦੇ ਝਾਲਦੇ। ਅੱਛਾ ਸਾਰੇ ਸੀਗੇ। ਹਾਂਜੀ ਉਹ ਕੱਟ ਕੇ ਨਾ ਉਹ ਮੁੰਡਾ ਇੱਕ ਇਹਨਾਂ ਦਾ ਕੋਈ ਐਪ ਵਾਲਾ ਸੀ ਸੋਨੇ ਵਿੱਚ ਪਾਈ ਦਿੱਤੇ ਨਸ਼ੇ ਵਗੈਰਾ ਕਰਦਾ ਸੀ। ਕਾਫੀ ਥਾਂ 'ਚ ਸੀ ਇਹਦੇ ਇਹਦੋਂ ਅੱਧੀ ਹੋਰ ਮਤਲਬ ਲਾ ਉਹਨੇ ਵੇਚ ਪਾ ਛੱਡੀ। ਕਾਫੀ ਵੱਡਾ ਏਰੀਆ ਸੀ ਕਿ ਗਰਾਊਂਡ ਵਗੈਰਾ ਵੀ ਲੱਗ ਗਿਆ ਸਭ ਕੁਛ ਹੈਗਾ ਜੀ ਸਭ ਕੁਛ ਹੈਗਾ। ਹਾਂਜੀ ਮਤਲਬ ਜਿਹੜਾ ਸੋਨਾ ਸੀ ਫਿਰ ਉਹ ਜਿਹੜਾ ਮੁੰਡਾ ਸੀ ਉਹਨਾਂ ਦਾ ਤੁਸੀਂ ਦੱਸ ਦੇਵੇ ਨਸ਼ੇ ਉਹ ਵੇਚ ਵਾਜ ਕੇ ਖਾ ਗਿਆ। ਅੱਛਾ ਜੀ ਮੁੜ ਕੇ ਉਹ ਆਪ ਇਹੋ ਜਿਹੇ ਉਹਨੂੰ ਬਿਮਾਰੀ ਲੱਗੀ ਮਤਲਬ ਆਪ ਜਾਂਦਾ ਰਿਹਾ ਜਾਂਦਾ ਰਿਹਾ। ਹਾਂਜੀ ਸਿਰਫ ਇੱਥੇ ਦੋ ਜੀ ਅਸੀਂ ਵਹਿੰਦੇ ਰਹੇ ਜਾਂਦੇ ਪਰਿਵਾਰ ਦੇ ਇੱਕ ਉਹ ਮੁੰਡਾ ਅਤੇ ਇੱਕ ਉਹਦੀ ਮਾਤਾ। ਉਹਦੀ ਮਾਤਾ ਹਾਂਜੀ ਮਾਤਾ ਵੀ ਬਹੁਤ ਚੰਗੀ ਸੀ ਮਤਲਬ ਜੇ ਕੋਈ ਦੁੱਖ ਸੁੱਖ ਵੇਲੇ ਨਾ ਕਿਸੇ ਦੇ ਮਤਲਬ ਕਿ ਮਦਦ ਕਰਨੀ ਬੜੀ ਘੁੰਮ ਜਾ ਕੇ ਕਰਦੇ ਸੀ ਇੰਨੀ ਮਿਹਨਤ ਕਰਦੀ ਸੀ। ਮੁੰਡਾ ਬੜਾ ਖੁੱਲ੍ਹੇ ਸੁਭਾਅ ਦਾ ਉਹਦੇ ਨਾਲ ਅੱਠ ਅੱਠ ਦਸ ਜਣੇ ਤੁਰੇ ਫਿਰਦੇ ਸੀ। ਅਸੀਂ ਹੁਣ ਪਿੰਡ ਦੇ ਅੰਦਰ ਦਾਖਲ ਹੋ ਚੁੱਕੇ ਹਾਂ। ਦੇਖਦੇ ਹਾਂ ਜੇ ਕੋਈ ਰਸਤੇ 'ਚ ਹੋਰ ਮਿਲਦਾ ਆ ਕਰਦੇ ਹਾਂ ਗੱਲਬਾਤ। ਸਾਨੂੰ ਭਲਵਾਨਾਂ ਬਾਰੇ ਕੋਠੀ ਬਾਰੇ ਥੋੜ੍ਹਾ ਜਿਹਾ ਜਿੰਨਾ ਕੁ ਤੁਹਾਨੂੰ ਪਤਾ ਉਹ ਸਾਨੂੰ ਬਹੁਤਾ ਨਹੀਂ ਪਤਾ ਸਾਡੀ ਹੋਸ਼ ਕੋ ਆ ਭਾਈ ਚਾਹੇ ਰੱਖੋ ਜੀ ਅਸਾਂ ਹੈਗੇ ਇੱਥੇ ਪਹਿਲਾਂ ਘੋਲ ਦਿੰਦੇ ਗਰੀਬੀ ਬੜੀ। ਠੀਕ ਆ ਜੀ ਮੁੜ ਕੇ ਬੁੱਢਾ ਸਾਡਾ ਦੱਸਦਾ ਹੁੰਦਾ ਸੀ ਅਤੇ ਖੱਚਰਾਂ ਫਿਰ ਚਾਂਦੀ ਉਦੋਂ ਚਾਂਦੀ ਦੇ ਰੁਪਈਏ ਹੁੰਦੇ ਸੀਗੇ। ਹਾਂਜੀ ਹਾਂਜੀ ਅਤੇ ਖੱਚਰਾਂ ਅਤੇ ਬੋਰੀਆਂ ਭਰ ਭਰ ਢੇਰ ਲਾ ਅਤੇ ਫਿਰ ਲੋਕਾਂ ਨੂੰ ਇਹਨਾਂ ਦੱਸਿਆ ਵੀ ਅਸੀਂ ਸਰਮਾਏਦਾਰ ਹਾਂ। ਉਦੋਂ ਸ਼ਰਾਬ ਕੁਛ ਘੱਟ ਹੁੰਦੀ ਸੀਗੀ। ਹਾਂਜੀ ਹਾਂਜੀ ਦੇਸੀ ਘਿਓ ਸ਼ੱਕਰ ਦੇ ਖੰਡ ਵੀ ਨਹੀਂ ਸੀ ਇੰਨੀ ਹੁੰਦੀ ਇਹਨਾਂ ਦੇ ਵੀ ਪਿੰਡ ਸਾਲ ਲੰਗਰ ਲਾ ਤਾ ਜਿਹੜਾ ਮਰਜ਼ੀ ਖਾਵੇ ਫਿਰ ਬੁੱਢਾ ਆਉਂਦਾ ਵੀ ਅਸੀਂ ਵੀ ਨੀਹਾਂ ਪੁੱਟਦੇ ਰਹੇ ਬੁੱਢਾ ਸਾਡਾ ਆਉਂਦਾ ਅਤੇ ਸਾਨੂੰ ਤਾਂ ਉੱਥੋਂ ਆਉਂਦਾ ਵੀ ਖਾ ਖਾ ਦੇਸੀ ਘਿਓ ਦੇ ਬਿਮਾਰ ਹੋ ਜਾਈਦਾ। ਤੁਸੀਂ ਦੇਖ ਲਓ ਇੱਕ ਤਰ੍ਹਾਂ ਲੰਗਰ ਲਾਤੇ ਦੇਸੀ ਘਿਓ ਦੇ ਲਾਤੇ ਤੇ ਉਹ ਇਹਨਾਂ ਆਪ ਅਜੇ ਅੱਧੀ ਢਾਤੀ ਆ। ਅੱਛਾ ਕੋਠੀ ਬਿੱਲੂ ਸੀ ਉਹ ਫੀਮ ਹੈ ਉਹਨਾਂ ਵੜ ਵੜ ਕੇ ਖਾਈ ਜਾਂਦਾ ਹੁੰਦਾ ਮੁੰਡਾ ਵਗੈਰਾ ਦਾ ਜੀ ਮੁੰਡਾ ਸੀ ਪਰਲੇ ਬੰਨਿਆ ਅੱਧੇ ਹਿੱਸੇ ਵਾਲਾ ਉਹਨਾਂ ਦੀ ਮਾਂ ਵੀ ਅਸੀਂ ਵੇਖੀ ਅਸੀਂ ਪੜ੍ਹਦੇ ਰਹੇ ਨਿੱਕੇ ਹੁੰਦੇ ਅਤੇ ਕੋਠੀ ਦੇ ਵਿੱਚ ਹੀ ਦਸ ਬਾਰਾਂ ਜਿਹੜੇ। ਤੁਸੀਂ ਸਾਨੂੰ ਇਹ ਦੱਸਿਓ ਜੀ ਜਿਹੜੀ ਇਹ ਕੋਠੀ ਆ ਇਹ ਕਿੰਨੇ ਚਿਰ ਪੁਰਾਣੀ ਆ ਇਹ ਦੱਸ ਦਿਓ। ਕਿਉਂ ਸੁੱਕਾ ਕਿੰਨਾ ਕੁ ਚਿਰ ਪੁਰਾਣੀ ਹੋਊ ਭਲਾ ਮੇਰਾ ਖਿਆਲ ਡੇਢ ਕੁ ਸੌ ਸਾਲ ਤੇ ਹੋਊ। ਮਾਹੌਲ ਮਤਲਬ ਸਾਰੇ ਬਹੁਤੇ ਪਿੰਡ ਤੇ ਕੱਚੇ ਹੁੰਦਾ। ਹਾਂਜੀ ਹਾਂਜੀ ਇਹੋ ਹੀ ਆ ਫੇਰ ਇਹਨਾਂ ਦੋ ਭੱਠੇ ਲਾਏ ਪਿੰਡ ਦੇ ਲਾਗੇ ਹੀ ਤੇ ਇੱਕ ਪਰਾਂ ਮਤਲਬ ਇਹ ਕੋਠੀ ਬਣਾਉਣ ਵਾਸਤੇ ਦੋ ਭੱਠੇ ਲਾਏ ਆ। ਬਾਹਰੋਂ ਨਕਸ਼ਾ ਲਿਆਂਦਾ ਹੈ ਬਾਹਰ ਦਾ ਹੀ ਨਕਸ਼ਾ ਉਧਰ ਦਾ ਹੀ ਤੇ ਬੁਰਜ ਜਿਹੜੇ ਸੋਨੇ ਦੇ ਉਹ ਲਾ ਲਿਆ ਲੋਕਾਂ ਹੁਣ ਦੇ ਸਾਹਿਬ ਕੋਲ ਲਾ ਲਿਆ ਜਾੜ ਹੀ ਪੈ ਗਈ ਤੇ ਸ਼ਾਇਦ ਸੋਨੇ ਦਾ ਕਲਸੀ ਜਾਂ ਪਾਲਿਸੀ ਸੋਨੇ ਦੇ ਨਹੀਂ ਦੱਸਦੇ ਜੀ ਕਿੰਨੇ ਸੋਨਾ ਕਾਫੀ ਲੱਗਾ ਹੋਇਆ ਸੀਗਾ ਲੱਗਾ ਹੀ ਲੱਗਾ ਇਹਦੇ ਉੱਪਰਲੇ ਗੁੰਮਟਾਂ ਤੇ ਉਹ ਫਿਰ ਕਹਿੰਦੇ ਕਿ ਕਿਹਨਾਂ ਨੇ ਲਾਇਆ ਜੀ ਉਹ ਫਿਰ ਵੇਖੋ ਜੀ ਸਮੇਂ ਨਾਲ ਜਦੋਂ ਕੋਈ ਰਿਹਾ ਨਹੀਂ ਫਿਰ ਰਿਹਾ ਨਹੀਂ ਚੋਰਾਂ ਨੇ ਉਹ ਗਰਿੱਲਾਂ ਗਰੋਲਾਂ ਬੂਹੇ ਬਾਏ ਸਭ ਗਰਿੱਲਾਂ ਸੀ ਉਹ ਉਸ ਸਮੇਂ ਮਤਲਬ ਜ਼ਿਆਦਾ ਸਮਾਂ ਇਹਦਾ ਲਾਹੌਰ ਤੋਂ ਆਉਂਦਾ ਰਿਹਾ। ਅੱਛਾ ਲਾਹੌਰ ਪੰਜਾਬ ਦੀ ਰਾਜਧਾਨੀ ਪਹਿਲਾਂ ਲਾਹੌਰ ਦੀ ਲਾਹੌਰ ਹੁੰਦੀ ਸੀ ਠੀਕ ਹੈ ਉਹਦਾ ਕਰਕੇ ਫਿਰ ਉੱਥੇ ਸ਼ਾਹੀ ਜਿਹੜੀਆਂ ਚੀਜ਼ਾਂ ਬਣਦੀਆਂ ਬਾਹਰੋਂ ਬਾਹਰ ਵੀ ਆਉਂਦਾ ਅੰਮ੍ਰਿਤਸਰ ਸਾਹਿਬ ਵੀ ਹੈ ਹੀ ਉਹ ਫਿਰ ਉਹਦੇ 'ਚ ਜਿਹੜੀਆਂ ਮੋਰਨੀਆਂ ਸੀ ਉਹ ਗਰਿੱਲਾਂ ਦੇਗੀ ਬਣੀਆਂ ਹੁੰਦੀਆਂ ਸੀ ਜਿੱਦਾਂ ਅੱਜ ਕੱਲ੍ਹ ਲੋਹੇ ਦੀਆਂ ਬਣੀਆਂ ਹੁੰਦੀਆਂ। ਹਾਂਜੀ ਹਾਂਜੀ ਉਹ ਭੱਠੀ ਦੀਆਂ ਮਤਲਬ ਜਿੱਦਾਂ ਦੇਗੀ ਛਾਪੇ ਦੀਆਂ ਬਣੀਆਂ ਠੀਕ ਆ ਠੀਕ ਆ ਬਹੁਤ ਸੁੰਦਰ ਸੀ ਤੋਂ ਫਿਰ ਉਹ ਨਾਂ ਦੇਖ ਰਹੀ ਹੋਣ ਕਰਕੇ ਕਿਉਂਕਿ ਉਹਨੂੰ ਪਿੰਡ ਵਾਲਿਆਂ ਨੂੰ ਵੀ ਇੱਡਾ ਕੋਈ ਸਮਝ ਨਹੀਂ ਨਾ ਕੋਈ ਦਖਲਦਾਰੀ ਦਿੰਦਾ ਸੀ ਵੀ ਕਿਸੇ ਦੀ ਪਈ ਪ੍ਰੋਪਰਟੀ ਜਾਂ ਪਿੰਡ ਦੇ ਕੋਈ ਜਿਹੜੇ ਸਿਆਣੇ ਪਤਵੰਤੇ ਸੱਜਣੇ ਉਹ ਜਾਂ ਅੱਗੇ ਲੱਗਦੇ ਕੋਈ ਲੱਗਾ ਨਹੀਂ। ਬਹੁਤ ਵੱਡੀ ਗੱਲ ਆ ਜੀ ਪਿੰਡ ਵਾਸਤੇ ਤੁਸੀਂ ਦੇਖ ਲਓ ਇੰਨਾ ਟਾਈਮ ਪਹਿਲਾਂ ਪਿੰਡ ਇੰਨਾ ਅਮੀਰ ਸਗਾ ਨਾ ਜੀ ਪੈਸਾ ਰਿਕਾਰਡ ਇੱਥੇ ਲੱਗਾ ਬਾਕੀ ਚਲੋ ਹੋਰ ਤੇ ਬੜਾ ਮਤਲਬ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਸਾਡੇ ਦੇਖਣ ਚ ਸਾਨੂੰ ਇਹੀ ਮਤਲਬ ਇਲਾਕੇ ਚ ਕੋਈ ਮਤਲਬ ਹੋਰ ਨਹੀਂ ਕਿਸੇ ਪਾਸੇ ਵੀ ਨਹੀਂ ਸੁਣਾ ਜੀ ਹੋਰ ਚਾਹ ਪਾਣੀ ਪੈ ਗਏ ਬਸ ਬਸ ਬਜ਼ੁਰਗ ਗੱਲਬਾਤ ਹੋ ਗਈ ਤੁਹਾਡੇ ਠੀਕ ਆ ਭਾਈ ਧੰਨਵਾਦ ਜੀ। ਪਿੰਡ ਵਿੱਚ ਬਣੇ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਸਕਦੇ ਆ।
ਤੁਸੀਂ ਪਿੰਡ ਵਿੱਚ ਕਿਸੇ ਵੀ ਪਾਸੋਂ ਜੇਕਰ ਅੰਦਰ ਦਾਖਲ ਹੁੰਦੇ ਆ ਤਾਂ ਇਸ ਕੋਠੀ ਦੀ ਉਚਾਈ ਇੰਨੀ ਜ਼ਿਆਦਾ ਆ ਕਿ ਕੋਠੀ ਪਿੰਡ ਵਿੱਚ ਹਰ ਪਾਸੋਂ ਨਜ਼ਰ ਆਉਂਦੀ ਆ। ਸਾਹਮਣੇ ਹੁਣ ਕੋਠੀ ਦਿਸ ਰਹੀ ਆ, ਅਸੀਂ ਹੁਣ ਕੋਠੀ ਵੱਲ ਚੱਲਦੇ ਹਾਂ। ਸਾਨੂੰ ਤਾਂ ਇਹ ਕੋਠੀ ਕਿਸੇ ਫਿਲਮ ਦੇ ਸੈੱਟ ਵਾਂਗ ਜਾਪਦੀ ਆ। ਆਓ ਹੁਣ ਕੋਠੀ ਦੇ ਅੰਦਰ ਚੱਲੀਏ ਅਤੇ ਵੇਖੀਏ ਕਿ ਉਸ ਸਮੇਂ ਵਿੱਚ ਇਸ ਖੂਬਸੂਰਤ ਇਮਾਰਤ ਨੂੰ ਕਿਸ ਢੰਗ ਨਾਲ ਬਣਾਇਆ ਗਿਆ। ਅਸੀਂ ਡੇਡੀ ਵਿੱਚੋਂ ਨਿਕਲ ਕੇ ਚਫੇਰੇ ਬਣੇ ਰਸਤੇ ਰਾਹੀਂ ਕੋਠੀ ਵਿੱਚ ਦਾਖਲ ਹੋਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਸ ਕੋਠੀ ਦਾ ਰੰਗ ਰੂਪ ਕਿਤੇ ਕਿਤੇ ਹਾਲੇ ਵੀ ਠੀਕ ਆ। ਉੱਪਰ ਬਣੇ ਬਾਦਰੇ ਲੱਕੜ ਦੇ ਬਾਲਿਆਂ 'ਤੇ ਬਣਾਏ ਆ ਅਤੇ ਤਾਜ਼ੀ ਹਵਾ ਲਈ ਬਾਲਕੋਨੀ ਕਿੰਨੀ ਖੂਬਸੂਰਤ ਲੱਗਦੀ ਆ। ਕੋਠੀ ਦੇ ਬਾਦਰੇ 'ਤੇ ਉਸ ਸਮੇਂ ਵੀ ਕਿੰਨੀ ਖੂਬਸੂਰਤੀ ਨਾਲ ਬਲਬ ਲਗਾਏ ਗਏ ਸੀ। ਹੁਣ ਤੁਹਾਨੂੰ ਕੋਠੀ ਵਿੱਚ ਬਣਿਆ ਖੂਹ ਦਿਖਾਲਦੇ ਹਾਂ ਜਿਹੜਾ ਅੱਜ ਵੀ ਉਸੇ ਤਰ੍ਹਾਂ ਹੀ ਮੌਜੂਦ ਆ। ਤੁਸੀਂ ਦੇਖ ਲਿਆ ਹਵੇਲੀ ਦਾ ਬਾਹਰਲਾ ਦ੍ਰਿਸ਼ ਕਿੰਨਾ ਵਧੀਆ ਸੀਗਾ। ਹੁਣ ਸਾਨੂੰ ਇੱਥੋਂ ਉਦਾਹਰਨ ਮਿਲਦੀ ਆ ਕਿ ਸਾਨੂੰ ਹਰ ਪਲ ਪਲ ਜਿਹੜਾ ਆਪਣਾ ਜ਼ਿੰਦਗੀ ਦਾ ਆ ਉਹ ਸੋਚ ਸਮਝ ਕੇ ਰੱਬ ਦੇ ਨਾਂ ਨਾਲ ਜੋੜ ਕੇ ਸਾਨੂੰ ਬਤੀਤ ਕਰਨਾ ਚਾਹੀਦਾ ਆ। ਨਹੀਂ ਤਾਂ ਇੱਥੇ ਵੱਡੇ ਵੱਡੇ ਮਹਿਲ ਇੱਦਾਂ ਹੀ ਪਏ ਰਹਿ ਗਏ ਆ। ਹੁਣ ਤੁਸੀਂ ਜਿੱਦਾਂ ਇਹ ਦੇਖਿਆ ਆਲੇ ਦੁਆਲੇ ਸਾਰਾ ਅਤੇ ਵਿੱਚ ਹੀ ਇਹਦੇ ਖੂਹ ਬਣਿਆ ਹੋਇਆ ਆ। ਇੱਥੋਂ ਦੇਖ ਕੇ ਪਤਾ ਲੱਗਦਾ ਆ ਕਿਸੇ ਸਮੇਂ ਇਸ ਕੋਠੀ ਦਾ ਕਿੰਨਾ ਨਾਂ ਹੋਏਗਾ, ਕਿੰਨੀ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਹੋਣਗੇ। ਜਿਹੜੀ ਅੱਜ ਬਰਾਨ ਪਈ ਹੋਈ ਆ, ਕਬੂਤਰ ਬੋਲਦੇ ਪਏ ਆ। ਹੁਣ ਚੱਲਦੇ ਹਾਂ ਅੰਦਰ, ਅੰਦਰਲਾ ਤੁਹਾਨੂੰ ਸਾਰਾ ਦ੍ਰਿਸ਼ ਦਿਖਾਲਣਾ ਆ। ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਏਗੀ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਚਲੋ ਹੁਣ ਚੱਲਦੇ ਹਾਂ। ਹੁਣ ਅਸੀਂ ਤੁਹਾਨੂੰ ਕੋਠੀ ਨੂੰ ਦਿਖਾਲਣ ਦੇ ਨਾਲ ਨਾਲ ਇਸ ਬਾਰੇ ਦੱਸਦੇ ਵੀ ਜਾਵਾਂਗੇ। ਇਹ ਇਮਾਰਤ ਉਸ ਸਮੇਂ ਬਣੀ ਸੀ ਜਦੋਂ ਲੋਕ ਕੱਚੇ ਘਰਾਂ ਵਿੱਚ ਲੱਕੜ ਦੀਆਂ ਛੱਤਾਂ ਪਾ ਕੇ ਰਹਿੰਦੇ ਹੁੰਦੇ ਸੀ। ਕੋਈ ਬਿਰਲਾ ਹੀ ਸੀ ਜੋ ਪੱਕਾ ਮਕਾਨ ਬਣਾ ਕੇ ਰਹਿੰਦਾ ਸੀਗਾ, ਪਰ ਉਹ ਵੀ ਪੰਜਾਬ ਤੋਂ ਬਾਹਰ। ਜਿਸ ਇਮਾਰਤ ਦੀ ਅਸੀਂ ਗੱਲ ਕਰ ਰਹੇ ਹਾਂ ਇਹ ਆ ਭਲਵਾਨਾਂ ਦੀ ਕੋਠੀ, ਜਿਹੜੀ ਲਗਭਗ 110 ਸਾਲ ਤੋਂ ਲੈ ਕੇ 150 ਸਾਲ ਤੱਕ ਦੀ ਪੁਰਾਣੀ ਆ। ਉਸ ਸਮੇਂ ਇਸ ਕੋਠੀ ਨੇ ਆਪਣੇ ਆਪ 'ਚ ਇੱਕ ਵੱਖਰਾ ਹੀ ਇਤਿਹਾਸ ਰਚ ਦਿੱਤਾ ਸੀਗਾ। ਇਸ ਕੋਠੀ ਦੇ ਮਾਲਕ ਦੋ ਭਰਾ ਸੀ ਜਿਨ੍ਹਾਂ ਦਾ ਨਾਮ ਹਰਨਾਮ ਸਿੰਘ ਅਤੇ ਹਕਮ ਸਿੰਘ ਸੀਗਾ। ਇਹ ਭਰਾ ਪਹਿਲਾਂ ਪਹਿਲਾਂ ਤਾਂ ਬਹੁਤ ਗਰੀਬ ਸੀ ਅਤੇ ਦੋਵੋਂ ਦਿਨ ਭਰ ਮੱਝਾਂ ਚਰਾਉਂਦੇ ਸੀ। ਗਰੀਬੀ ਤਾਂ ਸੀ ਪਰ ਘਰ ਵਿੱਚ ਦੁੱਧ ਦਹੀਂ ਅਤੇ ਮੱਖਣ ਖੁੱਲ੍ਹਾ ਖਾਣ ਪੀਣ ਨੂੰ ਮਿਲਦਾ ਸੀ, ਜਿਸ ਕਾਰਨ ਦੋਵੇਂ ਭਰਾ ਬਹੁਤ ਉੱਚੇ ਲੰਬੇ ਅਤੇ ਜਵਾਨ ਗੱਭਰੂ ਸੀ। ਦੋਵੇਂ ਭਰਾ ਭਲਵਾਨੀ ਕੁਸ਼ਤੀ ਕਰਦੇ ਸੀ। ਇੱਕ ਸਮਾਂ ਇੱਦਾਂ ਦਾ ਆਇਆ ਕਿ ਦੋਵੇਂ ਭਰਾ ਕੁਸ਼ਤੀ ਕਰਨ ਲਈ ਕਲਕੱਤੇ ਵਿੱਚ ਗਏ। ਉੱਥੇ ਉਹਨਾਂ ਨੇ ਆਪਣੀ ਕੁਸ਼ਤੀ ਦਾ ਇੰਨਾ ਵਧੀਆ ਪ੍ਰਦਰਸ਼ਨ ਕੀਤਾ, ਅੰਗਰੇਜ਼ਾਂ ਨੂੰ ਉਹਨਾਂ ਦੀ ਕੁਸ਼ਤੀ ਬਹੁਤ ਜ਼ਿਆਦਾ ਪਸੰਦ ਆਈ। ਉਹਨਾਂ ਨੇ ਫਿਰ ਦੋਵੇਂ ਭਰਾਵਾਂ ਨੂੰ ਵਿਦੇਸ਼ ਵਿੱਚ ਬਣੇ ਕੁਸ਼ਤੀ ਕਲੱਬ ਵਿੱਚ ਜਾਣ ਦਾ ਮੌਕਾ ਦਿੱਤਾ।
ਉੱਥੋਂ ਜਦੋਂ ਦੋਵੇਂ ਭਰਾ ਇੰਡੋਨੇਸ਼ੀਆ ਦੇ ਵਿੱਚ ਗਏ ਤਾਂ ਉੱਥੇ ਜਾ ਕੇ ਖੇਡੇ ਤਾਂ ਦੋਨਾਂ ਨੇ ਸਾਰਿਆਂ ਦੇ ਦਿਲ ਜਿੱਤ ਲਏ। ਦੋਨੋਂ ਭਰਾਵਾਂ ਵਿੱਚੋਂ ਇੱਕ ਭਰਾ ਨੇ ਉੱਥੇ ਦੇ ਸ਼ਹਿਰ ਮੈਦਾਨ ਵਿੱਚ ਰਹਿੰਦੇ ਪੰਜਾਬੀ ਫੈਮਿਲੀ ਜੋ ਬਹੁਤ ਜ਼ਿਆਦਾ ਅਮੀਰ ਸੀ ਉਹਨਾਂ ਦੀ ਇੱਕ ਲੋਤੀ ਧੀ ਨਾਲ ਵਿਆਹ ਕਰਵਾ ਲਿਆ। ਮੈਦਾਨ ਸ਼ਹਿਰ ਵਿੱਚ ਕੁੱਲ 16 ਸਿਨੇਮਾ ਸੀ ਜਿਨ੍ਹਾਂ ਵਿੱਚੋਂ 14 ਉਹਨਾਂ ਦੇ ਸੀ। ਕੁਝ ਸਮੇਂ ਬਾਅਦ ਉਹ ਵਾਪਸ ਪੰਜਾਬ ਆ ਗਏ ਤਾਂ ਉਹਨਾਂ ਨੇ ਦੂਜੇ ਭਰਾ ਦੇ ਵਿਆਹ ਲਈ ਰਿਸ਼ਤੇਦਾਰਾਂ ਨਾਲ ਗੱਲ ਕੀਤੀ, ਪਰ ਜਦੋਂ ਕੋਈ ਵੀ ਕੁੜੀ ਵਾਲਾ ਰਿਸ਼ਤਾ ਦੇਖਣ ਆਉਂਦਾ ਤਾਂ ਉਹ ਘਰ ਦਾ ਮਾੜਾ ਢਾਂਚਾ ਦੇਖ ਕੇ ਨਾ ਕਰ ਜਾਂਦਾ। ਇਸ ਗੱਲ ਤੋਂ ਨਿਰਾਸ਼ ਹੋ ਕੇ ਦੋਵੇਂ ਭਰਾਵਾਂ ਨੇ ਫਿਰ ਸਲਾਹ ਕੀਤੀ ਅਤੇ ਮਿਲ ਕੇ 100 ਏਕੜ ਜ਼ਮੀਨ ਪਿੰਡ ਵਿੱਚ ਖਰੀਦੀ। ਉਹਨਾਂ ਨੇ ਇਸ ਜ਼ਮੀਨ 'ਤੇ ਇੱਕ ਆਲੀਸ਼ਾਨ ਅਤੇ ਵੱਡੀ ਕੋਠੀ ਬਣਾਉਣ ਲਈ ਵਿਦੇਸ਼ ਤੋਂ ਨਕਸ਼ਾ ਮੰਗਵਾਇਆ ਅਤੇ ਕੋਠੀ ਦੀ ਉਸਾਰੀ ਲਈ ਖੁਦ ਦੇ ਆਪਣੇ 2 ਇੱਟਾਂ ਵਾਲੇ ਭੱਠੇ ਤਿਆਰ ਕੀਤੇ। ਬਟਾਲੇ ਸ਼ਹਿਰ ਤੋਂ ਬਹੁਤ ਸਾਰਾ ਲੋਹਾ ਮੰਗਵਾਇਆ, ਲੋਹਾ ਇੰਨਾ ਜ਼ਿਆਦਾ ਮੰਗਵਾਇਆ ਬਟਾਲਾ ਸ਼ਹਿਰ ਹੀ ਖਾਲੀ ਕਰ ਦਿੱਤਾ। ਹੋਰ ਤਾਂ ਹੋਰ ਕੋਠੀ ਦੀ ਉਸਾਰੀ ਲਈ ਫਰਾਂਸ ਤੋਂ ਟੈਲਾਂ ਵੀ ਮੰਗਵਾਈਆਂ ਸੀ। ਕੋਠੀ ਬਣਾਉਣ ਲਈ ਇੰਨਾ ਜ਼ਿਆਦਾ ਪੈਸਾ ਖਰਚਿਆ ਗਿਆ ਕਿ ਉਹਨਾਂ ਨੇ 4 ਮੰਜ਼ਲੀ ਕੋਠੀ ਦੇ ਸਭ ਤੋਂ ਉੱਪਰ 4 ਛੋਟੇ ਅਤੇ 2 ਵੱਡੇ ਸ਼ਾਨਦਾਰ ਢਾਂਚੇ ਬਣਾਏ। ਵੱਡੇ ਢਾਂਚੇ ਉੱਪਰ ਸੋਨੇ ਦੀ ਝਾਲ ਵੀ ਲਗਵਾਈ, ਨਾਲ ਹੀ ਬੇਸਮਾਰ ਅਤੇ ਬਹੁਤ ਕੀਮਤੀ ਫੁੱਲਦਾਨ ਅਤੇ ਲਾਈਟਾਂ ਕੋਠੀ ਦੇ ਉੱਪਰ ਲਗਵਾਈਆਂ। ਕੋਠੀ ਵਿੱਚ ਬਹੁਤ ਸਾਰੇ ਦਰਵਾਜ਼ੇ ਖਿੜਕੀਆਂ ਰੋਸ਼ਨਦਾਰ ਬਣਵਾਏ। ਇਸ ਕੋਠੀ ਵਿੱਚ ਲੱਗੀ ਹਰ ਚੀਜ਼ ਉਸ ਸਮੇਂ ਬਹੁਤ ਕੀਮਤੀ ਅਤੇ ਅਨਮੋਲ ਸੀ। ਇੱਥੋਂ ਤੱਕ ਇਸ ਦੀਆਂ ਗਰਿੱਲਾਂ ਵੀ ਦਿੱਗੀ ਲੋਹੇ ਨੂੰ ਢਾਂਚੇ ਰਾਹੀਂ ਬਣਾ ਕੇ ਤਿਆਰ ਕੀਤੀਆਂ ਗਈਆਂ, ਜੋ ਦੇਖਣ ਵਿੱਚ ਕਾਫੀ ਸ਼ਾਨਦਾਰ ਸੀ। ਦੋਵੇਂ ਭਰਾਵਾਂ ਕੋਲ ਇੰਨਾ ਜ਼ਿਆਦਾ ਪੈਸਾ ਸੀ ਕਿ ਉਹਨਾਂ ਨੇ 100 ਵੱਡੇ ਪਾਵਿਆਂ ਵਾਲੇ ਮੰਜੇ ਅਤੇ 100 ਬਿਸਤਰੇ ਰੱਖੇ ਹੋਏ ਸੀ। ਕੋਠੀ ਨੂੰ ਬਣਾਉਣ ਵਕਤ ਭਰਾਵਾਂ ਨੇ ਪਹਿਲਾਂ ਹੀ ਬਹੁਤ ਸਾਰੀ ਸ਼ੱਕਰ ਅਤੇ ਘਿਓ ਲਿਆ ਕੇ ਰੱਖ ਦਿੱਤਾ ਸੀ ਤਾਂ ਜੋ ਉਹਨਾਂ ਦੇ ਮਜ਼ਦੂਰ ਬਣਾਉਣ ਵੇਲੇ ਸ਼ੱਕਰ ਅਤੇ ਘਿਓ ਖਾ ਕੇ ਤਾਕਤ ਲੈਣ, ਤਾਂ ਜੋ ਕੰਮ ਕਰਦੇ ਸਮੇਂ ਘੱਟ ਥਕਾਵਟ ਮਹਿਸੂਸ ਕਰਨ। ਕੋਠੀ ਜਿਸ ਮਕਸਦ ਲਈ ਤਿਆਰ ਕੀਤੀ ਗਈ ਸੀ ਉਹ ਉਹਨਾਂ ਦਾ ਪੂਰਾ ਹੋ ਚੁੱਕਾ ਸੀਗਾ। ਵਿਆਹ ਕਰਵਾਉਣ ਤੋਂ ਬਾਅਦ ਉਹ ਸਿਰਫ 4-5 ਸਾਲ ਇਸ ਕੋਠੀ ਵਿੱਚ ਰਹੇ, ਫਿਰ ਵਾਪਸ ਇੰਡੋਨੇਸ਼ੀਆ ਚਲੇ ਗਏ। ਫਿਰ ਉੱਥੇ ਹੀ ਰਹਿ ਕੇ ਵਪਾਰ ਅੱਗੇ ਵਧਾਇਆ। ਕੁਝ ਸਮੇਂ ਬਾਅਦ ਉਹਨਾਂ ਦੀ ਪਤਨੀ ਅਤੇ ਪੁੱਤਰ ਪੰਜਾਬ ਨੂੰ ਆ ਗਏ। ਜੀਵਨ ਦਾ ਸਾਰਾ ਸਮਾਂ ਉਹਨਾਂ ਨੇ ਇੱਥੇ ਹੀ ਬਤੀਤ ਕੀਤਾ। 1965 ਦਾ ਸਾਲ ਇਸ ਕੋਠੀ ਵਿੱਚ ਕਲਕਾਰੀਆਂ ਦਾ ਆਖਰੀ ਸਮਾਂ ਬਣਿਆ ਅਤੇ ਇਸ ਤੋਂ ਬਾਅਦ ਕੋਠੀ ਪੂਰੀ ਤਰ੍ਹਾਂ ਖਾਲੀ ਅਤੇ ਬਰਾਨ ਹੋ ਗਈ, ਜੋ ਅਜੋਕੇ ਸਮੇਂ ਵਿੱਚ ਵੀ ਇੱਕ ਮਿਸਾਲ ਬਣ ਕੇ ਰਹਿ ਗਈ। ਵੈਸੇ ਤਾਂ ਉਹਨਾਂ ਦਾ ਪਰਿਵਾਰ ਬਹੁਤ ਅੱਗੇ ਤੱਕ ਵਧਿਆ ਫੁੱਲਿਆ ਆ, ਪਰ ਇਸ ਅਨਮੋਲ ਹੀਰੇ ਵਰਗੀ ਕੋਠੀ ਨੂੰ ਕੋਈ ਵੀ ਸਾਂਭਣ ਜਾਂ ਦੇਖਣ ਲਈ ਨਹੀਂ ਆਉਂਦਾ। ਹੁਣ ਮੈਂ ਆਪਣੀ ਆਵਾਜ਼ ਨੂੰ ਬਰਾਮ ਦਿੰਦਾ ਹਾਂ, ਤੁਸੀਂ ਬਰਾਨ ਪਈ ਕੋਠੀ ਨੂੰ ਖੁਦ ਦੇਖ ਸਕਦੇ ਹੋ।
Thank you.
ਇੱਡੀ ਵੱਡੀ ਹਵੇਲੀ ਦੇਖ ਕੇ ਸਾਨੂੰ ਰੋਣਾ ਹੀ ਆਉਂਦਾ ਆ। ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ, ਜਿੱਥੇ ਅੱਜ ਉਜਾੜ ਪਿਆ ਹੋਇਆ ਆ। ਅਸੀਂ ਕਾਫੀ ਮਿਹਨਤ ਨਾਲ ਤੁਹਾਨੂੰ ਇਹ ਪੂਰੀ ਘੁੰਮ ਫਿਰ ਕੇ ਸਾਰੀ ਦਿਖਾਈ ਆ, ਕਿਉਂਕਿ ਉੱਪਰ ਕਾਫੀ ਢਹਿ ਚੁੱਕੀ ਸੀਗੀ, ਕਾਫੀ ਰਿਸਕ ਸੀਗਾ। ਫਿਰ ਵੀ ਅਸੀਂ ਸਾਰੀ ਟੋਟਲੀ ਕੋਈ ਵੀ ਪਾਰਟ ਛੱਡਿਆ ਨਹੀਂ ਇਸ ਕੋਠੀ ਦਾ। ਅਤੇ ਹੁਣ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਜਿਹੜੀ ਇਹ ਵੀਡੀਓ ਆ ਵਧੀਆ ਲੱਗੀ ਹੋਏਗੀ। ਤੁਸੀਂ ਹਰ ਵਾਰ ਦੀ ਤਰ੍ਹਾਂ ਦੱਬ ਕੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਜਿਹੜੇ ਭਰਾ ਭੈਣ ਸਾਡੇ ਨਵੇਂ ਆਉਣ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ। ਧੰਨਵਾਦ।